सांझी सत दे विच सब लोग ही रल मिल बैंदे ने, पर कदे कदे ए हसदे हसदे आपस विच लड़ पैंदे ने। कदे दुख होवे जां सुख जी, कठे हो बैंदे सब जी, मेरे पिंड दी की मैं सिफत करां, मेरे पिंड विच वसदा रब जी, मेरे पिंड दी की मैं सिफत करां, मेरे पिंड विच वसदा रब जी। जी हाँ, अज असी कुछ इस तरह के पिंड की ही गल कर रहे हाँ, जिसका नाम है तलवण। पिंड तलवण जिला जलंधर दे विच स्थित है। यह पिंड पंजाब दे उन्हां पिंडां विचों एक है जिथों की भाईचारक सांझ पंजाब दे दूजे पिंडां दे लई एक मिसाल है। इसका मतलब यह भी नहीं कि पिंड तलवण विच आपसी विरोध जां तड़ेबाजी नहीं, सब कुछ है जनाब। पर इत्थों की खासियत यह है कि किसी खुशी के मौके जां मुसीबत के वक्त पिंड वासी सारे गिले शिकवे भुल के एक दूजे की हां दे विच हां मिलाउंदे नजर आउंदे ने। पिंड तलवण विच धर्म जात अते रुतबे के आधार पर किसी के नाल भी वितकरा नहीं किया जाता, तो सब नू बराबर समझा जाता है। इस पिंड विच गुरद्वारा साहिब अते मंदिर तो इलावा होर धार्मिक स्थान भी हैं जिन्हों का सारे पिंड द्वारा बराबर सत्कार किया जाता है। पिंड के सारे लोग वख-वख उत्सवों नू बहुत उत्साह नाल मनाते हैं। गुरु साहिबाना नाल संबंधित सारे दिहाड़ियां ते नगर कीर्तन के नाल नाल लंगर भी लगाए जाते हैं, जिन्हों का आयोजन पूरे पिंड वालों सरपंच साहिब अते बाकी पंचायत मैंबरां दी सलाह दे नाल एकजुट हो के किया जाता है। इस तों इलावा पिंड तलवण दे यूथ स्पोर्ट्स क्लब वालों समय समय से खेड मुकाबले भी करवाए जाते हैं तां जो नौजवान वर्ग नूं नशियां वर्गी लानत तों बचाया जा सके। पिंड दे NRI परिवार पिंड दी नुहार नूं चार चन्न लाउण दे लई लोड़ पैण ते अपना वडमुला योगदान दिंदे रहिंदे ने। पिंड विच कीते जाण वाले हर समागम नूं नेपरे चाड़न दे लई हर कार्ज पिंड दे सरपंच साहिब अते होर पंचायत मैंबरां दी देख रेख हेठ कीता जांदा है। हुण वी करोना वायरस वर्गी महामारी दे दौरान पिंड तलवण सब तो पहला गरीब ते लोड़वंद लोकां दी सहायता करन दे लई मैदान दे विच सामने आया ते जरूरतमंद लोकां दी सहायता कीती, उन्हां नूं राशन अते होर सहूलतां मुहैया करवाईयां। सो असी उस परमात्मा अगे यही अरदास करदे हाँ कि पिंड तलवण विच इत्थों दे पिंड वासियां दा आपसी रसूख ते प्यार इस तरह ही बरकरार रहे ते ए पिंड दिन दुगनी ते रात चौगनी तरक्की करे। माहौल आज दे विच इस टाइम तुहाडे पिंड दे विच माहौल ठीक है जी, सारे एक दूजे नाल कॉम्प्रोमाइज़ कर रहे हैं, जिस तरह सारे इलाके के पिंड सारे ने अपने अपने रास्ते सील किए सी करोना वायरस की बीमारी तो बचण वास्ते, क्योंकि बचाव दे विच ही बचा आया। तो जिस तरह कल साढ़े भी सरपंच साहब ने मीटिंग की सी, पतवंत सज्जन सी, सारी पंचायत सी, सारिया कमेटियां सीगियां कट्ठिया हुई सीगियां, तो सारे ने विचार किया भी जिदा इलाके दे विच बाकी सारे पिंडा दे विच रास्ते सारे ने ब्लॉक किए भी कोई बाहरला बंदा पिंड दे विच एंटर ना होवे, तो उहदे करके भी साडी ड्यूटी इत्थे इस नाके दे लाती भी तुसीं इत्थे नाक मोर्चा संभालो। तो साढ़े सरपंच साहब साढ़े नाल खड़े आ, गणपति भोले दुर्गा मंदिर कमेटी वाले सारे मैंबर इत्थे सवेर तो खड़े आ जी। तो ये एंट्री कि परसन की होगी, क्यों बाहरले बंद नहीं जो पिंड के बंद कि लगाया जा रहा है? जी एंट्री आ पिंड का ही बंदा, जो कि बाहर जाता काम वो बाहरों जो कोई पिंड का आता वो असं एंट्री कर रहे हैं भी तू कि काम गया कितने चलिया किन्ने चिर च मुड़ के आना तो की तेनों काम है सारा कुछ असं लिख रहे हैं जी। वह मोबाइल नंबर भी लिख रहे हैं भाई, जो तेन गलबात करनी पी तो असं करा तेरे गल। कितने पिंड किन्ने नाके लगे ने समय तो जाने के जी जिन्ने राह आ सारे ही बंद आ, 11 किराया आ। तो एक खुशी की गल जी मैं देखने मिली है भी सारा पिंड रल के राह रोक के बैठा, जाने के ये भी एक दूसरे की किसी ने गल नहीं लदी, जिड़ी जिते ड्यूटी किसी की भी मिली है जिते सारे आपो अपने रास्तों पर ड्यूटी दे रहे बैठे। हाँ जी भाई सत श्री अकाल। सत श्री अकाल जी अभी की हाल है? ठीक ठाक भाई। पहला तो मैंने दसो भी जो नाका जो लाया हो इन्होंने जो आम जनता कोई प्रॉब्लम तो नहीं होंगी? आम जनता भाजी कोई प्रॉब्लम नहीं, महकमे वालों पहले हदायत की गई सी भी अपने घर सेफ रहो, तो करके पिंड नगर पंचायत में सहयोग के नाल असी पिंड अपने लॉकडाउन किया
ਤਾਂ ਕਿ ਆਮ ਮੰਨ ਲਓ ਕੋਈ ਬਾਹਰੋਂ ਬੰਦਾ ਆਊਗਾ ਜਾਂ ਕੋਈ ਰਸਤੇ ਰਹੂਗਾ ਦੂਰੋਂ ਨੇੜੇ ਸੱਜਣ ਮਿੱਤਰ ਆਉਂਦਾ ਕਿਸੇ ਨੂੰ ਹੋ ਸਕਦੀ ਆ ਵੀ ਅਸੀਂ ਚਾਹੁੰਦੇ ਹਾਂ ਵੀ ਸਾਡੇ ਪਿੰਡ ਦੇ ਵਿੱਚ ਇਹੋ ਜਿਹੀ ਬਿਮਾਰੀ ਕੋਈ ਨਾ ਆ ਸਕੇ ਅਜੇ ਤੱਕ ਤੁਹਾਡੇ ਪਿੰਡ ਦੇ ਆਪਣੇ ਪਿੰਡ ਦੇ ਵਿੱਚ ਕੋਈ ਇੱਦਾਂ ਦਾ ਕੇਸ ਤੁਹਾਡੇ ਸਾਹਮਣੇ ਕੋਈ ਆਇਆ ਜਿਹਨਾਂ ਨੇ ਕੋਈ ਚੈੱਕਅਪ ਹੋਇਆ ਹੋਵੇ ਜਾਂ ਕਿਵੇਂ ਵੀ ਪਹਿਲਾਂ ਦੱਸ ਦੇ ਵੀ ਕੋਈ ਮੰਨ ਲਓ ਨਹੀਂ ਨਾ ਆਇਆ ਤੇ ਨਾ ਵਾਹਿਗੁਰੂ ਕਿਰਪਾ ਕਰੇ ਵੀ ਨਾ ਹੀ ਆਵੇ ਕੋਈ ਇੱਦਾਂ ਦੀ ਗੱਲ ਨਹੀਂ ਸੁਣਦੇ ਇੱਕ ਆਪਣੇ ਪਿੰਡ ਗੁੱਜਰ ਵੀ ਬੈਠੇ ਨੇ ਹਨਾ ਤੇ ਜਿਹੜੇ ਤਬਲੀਗੀ ਜਮਾਤ ਦੇ ਕੁਝ ਸਿੱਕਾ ਮਸਲਾ ਚੱਲਦਾ ਉਹਨਾਂ ਜੋ ਆਪਣੇ ਪਿੰਡ ਦੇ ਵਿੱਚ ਕੋਈ ਇੱਦਾਂ ਦਾ ਕੇਸ ਨਹੀਂ ਬਾਕੀ ਮਹਿਕਮੇ ਵਾਲੇ ਤਾਂ ਆਪਣੇ ਡਾਕਟਰ ਟੀਮ ਆਈ ਸੀ ਉਹ ਚੈੱਕ ਕਰਕੇ ਗਏ ਆ ਉਹ ਰਿਪੋਰਟ ਆਉਣ ਤੇ ਦੇਖੀ ਜਾਊਗਾ ਪਰ ਫੇ ਬੇਸਿਕਲੀ ਕੋਈ ਇੱਦਾਂ ਦੀ ਹੈ ਨਹੀਂ ਕੋਈ ਪ੍ਰੋਬਲਮ ਹਾਂਜੀ ਇੱਕ ਚੀਜ਼ ਹੋਰ ਦੱਸੋ ਮੈਨੂੰ ਜਿਹੜੇ ਹੁਣ ਆਮ ਜਨਤਾ ਆਉਂਦੀ ਆ ਪਿੰਡ ਦੇ ਵਿੱਚ ਹਨਾ ਰੋਜ਼ਾਨਾ ਵਰਕ ਦੇ ਲਈ ਕੋਈ ਸਬਜ਼ੀ ਵੇਚਣ ਆਉਂਦਾ ਆ ਜਾਂ ਕੋਈ ਹੋਰ ਆਪਣੇ ਸਮਾਨ ਵਾਸਤੇ ਦਾ ਉਹਨਾਂ ਨੂੰ ਤਾਂ ਕੋਈ ਦਿੱਕਤ ਨਹੀਂ ਖਾਸ ਕਰਕੇ ਆਪਣੇ ਜਿੱਦਾਂ ਵੱਡਾ ਪਿੰਡ ਆ ਲਾਗੇ ਲਾਗੇ ਨਗਰ ਛੋਟੇ ਆ ਅਸੀਂ ਕਹਾਂ ਕਿ ਆਪਣੇ ਜਿਹੜੇ ਪਿੰਡ ਦੇ ਮੇਨ ਰਸਤੇ ਆ ਲੋਕਡਾਊਨ ਕੀਤੇ ਆ ਉਹ ਤਾਂ ਕੀਤੇ ਸੀ ਵੀ ਕੋਈ ਬਾਹਰੋਂ ਅਨਾਜ ਕੇ ਜਿਹੜੀਆਂ ਪਿੰਡ ਦੀ ਫਿਰਨੀ ਆਪਣੇ ਮੇਨ ਰਾਹ ਜਿਹੜਾ ਮੇਨ ਰੋਡ ਤੇ ਚੜਦਾ ਆਪਾਂ ਕੋਈ ਨਹੀਂ ਉਹਨੂੰ ਲੋਕਡਾਊਨ ਉਹ ਆਉਂਦੇ ਲੋਕੀ ਜਾਂਦੇ ਆ ਪਰ ਮੇਨ ਸੜਕ ਖੁੱਲੀ ਆ ਕੋਈ ਪਿੰਡ ਦੇ ਵਿੱਚ ਵਾਧੂ ਬੰਦਾ ਐਂਟਰ ਨਹੀਂ ਕਰਨ ਦਿੰਦਾ ਹਾਂਜੀ ਹੁਣ ਆਪਾਂ ਗੱਲ ਕਰਦੇ ਜੀ ਮੈਂਬਰ ਪੰਚਾਇਤ ਕੁਲਜਿੰਦਰ ਸਿੰਘ ਜੀ ਨਾਲ ਤੇ ਉਹਨਾਂ ਨੂੰ ਜਾਣਦੇ ਵੀ ਪਿੰਡ ਦੇ ਵਿੱਚ ਲਗਭਗ 12 ਨਾਕੇ ਲੱਗੇ ਨੇ ਤੇ ਇਹ 12 ਨਾਕਿਆਂ ਦਾ ਕਿੰਨਾ ਕੁ ਫਾਇਦਾ ਇਸ ਟਾਈਮ ਪਿੰਡ ਦੇ ਵਿੱਚ ਹੋ ਰਿਹਾ ਜੀ ਇਹ ਦੇਖੋ ਜੀ ਅਸੀਂ ਤਕਰੀਬਨ ਸਾਰੇ ਪਿੰਡ ਨੇ ਇਕੱਠੇ ਹੋ ਕੇ ਦੁਰਗਾ ਭੋਲੇ ਮੰਦਰ ਕਮੇਟੀ ਆ ਆਪਣੇ ਅਤੇ ਜੰਗ ਸਪੋਰਟਸ ਕਲੱਬ ਟੂਰਨਾਮੈਂਟ ਦੀਆਂ ਕਮੇਟੀਆਂ ਆ ਕੁਛ ਸਾਡੀਆਂ ਕਿਸਾਨ ਜਥੇਬੰਦੀਆਂ ਆ ਅਤੇ ਨਾਲ ਪੰਚਾਇਤ ਦੇ ਸਹਿਯੋਗ ਦੇ ਨਾਲ ਅਸੀਂ ਸਾਰੇ ਪਿੰਡ ਨੇ ਤਕਰੀਬਨ ਕੱਲ੍ਹ ਸ਼ਾਮੀ ਬਹਿ ਕੇ ਵਿਚਾਰ ਵਟਾਂਦਰਾ ਕੀਤਾ ਵੀ ਆਪਾਂ ਅੱਗੇ ਅੱਜ ਤੱਕ ਤਾਂ ਆਪਣੇ ਸਾਰੇ ਏਰੀਏ ਦੇ ਵਿੱਚ ਬਹੁਤ ਸੁੱਖ ਸ਼ਾਂਤੀ ਆ ਅਤੇ ਅੱਗੇ ਤੋਂ ਵੀ ਸੁੱਖ ਸ਼ਾਂਤੀ ਰਹੇ ਇਹਦੇ ਲਈ ਅਸੀਂ ਵੀ ਜਿੱਦਾਂ ਸਾਰੇ ਪਿੰਡ ਨੂੰ ਸੀਲ ਕੀਤਾ ਆ ਅਤੇ ਅਸੀਂ ਕੋਈ ਵੀ ਬੰਦਾ ਜਿਹੜਾ ਆ ਪਿੰਡੋਂ ਬਾਹਰ ਨਹੀਂ ਜਾ ਸਕਦਾ ਅਤੇ ਪਿੰਡ ਦੇ ਵਿੱਚ ਆਉਣਾ ਵੀ ਅਸੀਂ ਮਨਾ ਕੀਤਾ ਆ ਜੇ ਕੋਈ ਮਜਬੂਰੀ ਆ ਜਿੱਦਾਂ ਉਹ ਆਪਦੇ ਪਿੰਡ ਦੇ ਵਿੱਚੋਂ ਪਹਿਲਾਂ ਆਪਦੇ ਸਰਪੰਚ ਤੋਂ ਲਿਖਾ ਕੇ ਲਿਆਵੇ ਅਤੇ ਜੇ ਸਾਡੇ ਪਿੰਡੋਂ ਕਿਸੇ ਨੇ ਜਾਣਾ ਚਾਹੁੰਦਾ ਕੋਈ ਦਵਾਈ ਲੈਣੀ ਆ ਜਾਂ ਕੋਈ ਉੱਦਾਂ ਕਿਸੇ ਕੰਮ ਹੈ ਜ਼ਰੂਰੀ ਆ ਉਹ ਸਾਡੇ ਪਿੰਡ ਤੋਂ ਸਰਪੰਚ ਸਾਹਿਬ ਤੋਂ ਲਿਖਾ ਕੇ ਲੈ ਕੇ ਜਾ ਸਕਦਾ ਆ ਉੱਦਾਂ ਜਿਹੜੇ ਆਮ ਜਿੱਦਾਂ ਕੋਈ ਐਨ ਨੂੰ ਚਲੇ ਗਿਆ ਕੋਈ ਆਉਣ ਨੂੰ ਚਲੇ ਗਿਆ ਉਹ ਸਾਰਾ ਅਸੀਂ ਪਿੰਡ ਸੀਲ ਕੀਤਾ ਆ ਅਸੀਂ ਕਿਸੇ ਨੂੰ ਇੱਧਰ ਉੱਧਰ ਜਾਣ ਨਹੀਂ ਦਿੰਦੇ ਅਤੇ ਪਿੰਡ ਦੇ ਵਿੱਚ ਆਬਾਦੀ ਤਾਂ ਪਿੰਡ ਦੀ ਵੋਟ ਦੇ ਅਨੁਸਾਰ ਜੇ ਦੇਖਿਆ ਜਾਵੇ ਤਾਂ ਕਾਫੀ ਪਿੰਡ ਦੇ ਵਿੱਚ ਲੋਕ ਉਹਦੇ ਜਿਹੜੇ ਵੀ ਬਹੁਤ ਗਰੀਬੀ ਤਬਕੇ ਤੋਂ ਥੱਲੇ ਨੇ ਹੈ ਨਾ ਉਹਨਾਂ ਨੇ ਪਿੰਡ ਹੁਣ ਤੁਹਾਨੂੰ ਕਿਉਂਕਿ ਰਾਸ਼ਨ ਤਾਂ 3-4 ਵਾਰੀ ਤੁਹਾਡੇ ਪਿੰਡ 'ਚ ਵੰਡਿਆ ਗਿਆ ਨਾ ਅਤੇ ਕੋਈ ਇੱਦਾਂ ਦੀ ਰਾਸ਼ਨ ਦੀ ਕੋਈ ਪ੍ਰੋਬਲਮ ਹੋਵੇ ਹੋਈ ਹੋਵੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਪ੍ਰੋਬਲਮ ਤਾਂ ਨਹੀਂ ਸਾਹਮਣੇ ਆ ਰਹੀ ਇਹ ਤਕਰੀਬਨ ਅਸੀਂ 2-3 ਪਹਿਲਾਂ ਮੰਦਰ ਕਮੇਟੀ ਵਾਲਿਆਂ ਨੇ ਰਾਸ਼ਨ ਵੰਡਿਆ ਸੀ ਉਸ ਤੋਂ ਬਾਅਦ ਫਿਰ ਸਾਡੇ ਕੋਲ ਜਾਣੀ ਕਿ ਟੂਰਨਾਮੈਂਟ ਦੇ ਪੈਸੇ ਪਏ ਸੀ ਉਹ ਪੰਚਾਇਤ ਨੇ ਨਾਲ ਰਲ ਕੇ ਕਮੇਟੀਆਂ ਨੇ ਵੰਡ ਦਿੱਤੇ ਉਸ ਤੋਂ ਬਾਅਦ ਫਿਰ ਜਿੱਦਾਂ ਬਾਹਰੋਂ NRI ਸੱਜਣਾ ਨੇ ਉਹਨਾਂ ਨੇ 3-4 ਵਾਰੀ ਤਕਰੀਬਨ ਰਾਸ਼ਨ ਅਸੀਂ ਵੰਡ ਚੁੱਕੇ ਹਾਂ ਉਸ ਤੋਂ ਪਹਿਲਾਂ ਗੌਰਮੈਂਟ ਦਾ ਵੀ ਤਕਰੀਬਨ ਜਿਹੜੇ ਦਾਣੇ ਆ ਆਹ ਕਾਰਡਾਂ 'ਤੇ ਮਿਲਦੇ ਆ ਉਹ ਦਾਣੇ ਇਹ ਮੇਰੇ ਦੇਖਣ ਦੇ ਵਿੱਚ ਕੋਈ ਇੱਦਾਂ ਦੀ ਹੈ ਨਹੀਂ ਗੀ ਪੁਜੀਸ਼ਨ ਬਈ ਬਹੁਤ ਜ਼ਿਆਦਾ ਕੋਈ ਭੁੱਖਾ ਹੋਊਗਾ ਅਤੇ ਇਸ ਕਰਕੇ ਪਹਿਲਾਂ ਸਾਰਾ ਅਸੀਂ 3-4 ਵਾਰੀ ਰਾਸ਼ਨ ਘਰਾਂ ਦੇ ਵਿੱਚ ਵੰਡ ਕੇ ਉਸ ਤੋਂ ਬਾਅਦ ਪਿੰਡ ਨੂੰ ਸੀਲ ਕੀਤਾ ਆ ਹਾਂਜੀ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਜੇ ਕੋਈ ਘਰ ਦੇ ਵਿੱਚ ਕੋਈ ਇੱਦਾਂ ਦੀ ਪ੍ਰੋਬਲਮ ਹੁੰਦੀ ਹੈ ਕਿਉਂਕਿ ਜੇ ਲੋਕਡਾਊਨ ਦਾ ਟਾਈਮ ਵੱਧਦਾ ਆ ਤਾਂ ਫਿਰ ਉਸਦੇ ਵਾਸਤੇ ਤੁਸੀਂ ਹੁਣ ਆਪਣੇ ਮੁਕੰਮਲ ਤਿਆਰੀਆਂ ਕਰ ਚੁੱਕੇ ਹੋ ਅਸੀਂ ਬਿਲਕੁਲ ਜੀ ਹੁਣ ਚਾਹੇ ਜਿੰਨਾ ਮਰਜ਼ੀ ਵੀ ਸਾਨੂੰ ਲੱਗਦਾ ਤਾਂ ਹੈਗਾ ਵੀ 14 ਅਪ੍ਰੈਲ ਤੋਂ ਕਿਉਂ ਮੂਹਰੇ ਹੁਣ ਵਾਢੀ ਆ ਜਾਣੀ ਆ ਕਣਕ ਦੀ ਉਹ ਤੋਂ ਸ਼ਾਇਦ ਕੁਛ ਨਾ ਕੁਛ ਦੇ ਕੇ ਸਹੂਲਤਾਂ ਦੇਣਗੇ ਕੁਛ ਨਾ ਕੁਛ ਇਹਨੂੰ ਕਿਸੇ ਵਜ੍ਹਾ ਦੇ ਨਾਲ ਕਰਨਗੇ ਢਿੱਲਾ ਪਰ ਜੇ ਨਹੀਂ ਵੀ ਕਰਦੇ ਤਾਂ ਅਸੀਂ ਹੁਣ ਲਗਾਤਾਰ ਜਿੰਨੇ ਚਿਰ ਲਈ ਲੋਕਡਾਊਨ ਹੋਊਗਾ ਅਸੀਂ ਪਿੰਡ ਨੂੰ ਸੀਲ ਰੱਖਾਂਗੇ ਅਤੇ ਜਿੱਦਾਂ ਵੀ ਜਿਹਦੀ ਵੀ ਕਿਸੇ ਦੀ ਕੋਈ ਪ੍ਰੋਬਲਮ ਆ ਉਹ ਅਸੀਂ ਸਾਰੇ ਜਾਣੇ ਰਲ ਕੇ ਪੰਚਾਇਤ ਕਮੇਟੀਆਂ ਅਤੇ ਆਪਣੇ ਜੰਗ ਸਪੋਰਟਸ ਕਲੱਬ ਸਕੂਲ ਵਾਲੇ ਸਾਰੇ ਅਸੀਂ ਰਲ ਕੇ ਅਗਲੇ ਦੀ ਜਿਹੜੀ ਹਰ ਤਰ੍ਹਾਂ ਦੀ ਕੋਈ ਵੀ ਜ਼ਰੂਰਤ ਆ ਉਹ ਅਸੀਂ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸੇ ਗੱਲ ਦੀ ਪਿੰਡ ਨੂੰ ਅਸੀਂ ਇੱਦਾਂ ਦੀ ਟੁੱਟ ਨਹੀਂ ਆਉਣ ਦੇਵਾਂਗੇ ਮੈਂਬਰ ਸਾਹਿਬ ਕਹਿੰਦੇ ਨਾ ਕਈਆਂ ਪਿੰਡਾਂ ਦੇ ਵਿੱਚ ਸਾਡੇ ਕੋਲ ਇੱਦਾਂ ਦੇ ਫੋਨ ਆਉਂਦੇ ਨੇ ਸਾਡੇ ਕੋਲ ਵੀ ਸਾਡੇ ਪਿੰਡ ਦੇ ਸਰਪੰਚ ਸਾਡੀ ਹੈਲਪ ਨਹੀਂ ਕਰਦੇ ਜਾਂ ਕੁਝ ਲੋਕ ਇੱਦਾਂ ਦੀ ਹੈਲਪ ਨਹੀਂ ਕਰਦੇ ਤੁਸੀਂ ਉਹਨਾਂ ਨੂੰ ਕੁਝ ਮੈਸੇਜ ਦੇਣਾ ਚਾਹੋਗੇ ਹਾਂਜੀ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਹੁਣ ਸਮਾਂ ਇਹੋ ਜਿਹਾ ਨਹੀਂਗਾ ਵੀ ਆਪਾਂ ਕੰਤੂ ਪਰੰਤੂ ਕਰੀਏ ਹੁਣ ਤਾਂ ਆਪਣੀ ਜਿਹੜੀ ਲੜਾਈ ਆ ਇਹ ਕਰੋਨਾ ਨਾਲ ਆ ਹੁਣ ਆਪਣੇ ਪਿੰਡਾਂ ਦੇ ਵਿੱਚ ਜਿਹੜੀਆਂ ਪਾਰਟੀਬਾਜ਼ੀ ਤੋਂ ਮੈਂ ਇਹ ਸਾਰ ਕਹਿਣਾ ਚਾਹੁੰਦਾ ਹਾਂ ਵੀ ਪਾਰਟੀਬਾਜ਼ੀ ਤੋਂ ਤੁਹਾਨੂੰ ਪਤਾ ਹੀ ਆ ਵੀ ਤਲਵਣ ਦੇ ਨਾਲ ਦੀ ਤਾਂ ਪਾਰਟੀਬਾਜ਼ੀ ਹੈ ਨਹੀਂ ਕਿਤੇ ਤਲਵਣ ਨੇ ਵੀ ਸਭ ਕੁਝ ਭੁਲਾ ਕੇ ਤਲਵਣ ਹੁਣ ਇੱਕ ਸਟੇਜ 'ਤੇ ਇਕੱਠਾ ਹੋ ਗਿਆ ਸਾਰਾ ਬਿਲਕੁਲ ਸਾਰੇ ਮਤਭੇਦ ਭੁਲਾ ਕੇ ਸਾਰਾ ਤਲਵਣਾ ਇੱਕ ਥਾਂ ਇਕੱਠਾ ਆ ਹੁਣ ਅਸੀਂ ਬਾਕੀ ਦੇ ਪਿੰਡਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਵੀ ਹੁਣ ਆਪਣਾ ਤੇਰਮੇਰ ਦੀ ਨਹੀਂ ਲੋੜ ਆਪਾਂ ਇਹ ਲੜਾਈ ਜਿਹੜੀ ਕਰੋਨਾ ਵਾਇਰਸ ਆ ਇਹਦੇ ਨਾਲ ਲੜੀਏ ਇਕੱਠੇ ਹੋ ਕੇ ਤਾਂਹੀਓ ਆਪਾਂ ਜਿੱਤ ਪ੍ਰਾਪਤ ਕਰ ਸਕਦੇ ਹਾਂ ਜੇ ਆਪਾਂ ਏਕੇ ਦੇ ਨਾਲ ਇਕੱਠੇ ਹੋ ਕੇ ਲੜੀਏ ਅਤੇ ਥੈਂਕ ਯੂ ਸੋ ਮਚ ਸਰ ਅਤੇ ਇਹ ਸਾਡੀ ਵੀ ਇਹੀ ਬੇਨਤੀ ਆ ਸਾਡੇ ਪੂਰੇ ਪਿੰਡਾਂ ਦੇ ਲੋਕਾਂ ਨੂੰ ਸਰਪੰਚਾਂ ਨੂੰ ਵੀ ਸਾਰੇ ਜਣੇ ਆਪਣੇ ਪਿੰਡਾਂ ਦੇ ਨਾਲ ਲੋਕਾਂ ਦੇ ਨਾਲ ਤਾਲਮੇਲ ਬਣਾ ਕੇ ਰੱਖਣ ਜਾਂ ਕਿ ਉਹ ਹਰੇਕ ਦੂਜੇ ਦੀ ਹੈਲਪ ਨੂੰ ਪੂਰਾ ਕਰ ਸਕਣ